33,000 ਵਰਕ ਪਰਮਿਟ ਹੋਲਡਰਸ ਨੂੰ ਉਹ PR ਦੇਣਗੇ ਹੈ ਨਾ। ਇਹਨਾਂ ਵਿੱਚੋਂ ਕਿੰਨਾਂ ਨੂੰ ਮਿਲੂਗੀ ਜਾਂ ਸਾਰਿਆਂ ਨੂੰ ਦੇ ਦੇਣਗੇ? ਇਹ ਕਿਹੜੇ ਕੌਣ ਨੇ ਜੀ ਇਹ ਵਰਕ ਪਰਮਿਟ ਵਾਲੇ? ਇਹਦੇ ਵਿੱਚ ਕਿਹੜੇ ਜਾਣੇ ਇਗਨੋਰ ਹੋ ਸਕਦੇ ਨੇ? ਜੋ ਵੀ ਉਹ ਕੈਟੇਗਰੀ ਦੇ ਵਿੱਚ ਫਿੱਟ ਹੁੰਦੇ ਨੇ ਉਹਨਾਂ ਨੂੰ ਸ਼ਾਇਦ ਇਹ ਐਡਵਾਂਟੇਜ ਨਹੀਂ ਮਿਲਦਾ। ਜੋ ਵੀ ਦਰਵਾਜ਼ੇ ਹੁੰਦੇ ਸੀ ਉਹ ਸਾਰੇ ਪੂਰਾ ਹੁਣ ਬੰਦ ਹੋ ਗਏ। ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਜਾਂ ਪ੍ਰੋਸੈਸਿੰਗ ਫਾਈਲ ਆਉਣ ਵਾਲੇ ਟਾਈਮ 'ਤੇ AI ਵੀ ਕਰ ਸਕਦਾ? I can tell you this with absolute confidence। ਇਹ ਗੱਲਾਂ ਹੁਣ ਕੋਰਟ ਦੇ ਸਾਹਮਣੇ ਕਿੰਨੇ ਵਾਰ ਹੁਣ ਆ ਰਹੇ ਨੇ ਫੈਡਰਲ ਕੋਰਟ ਦੇ ਵਿੱਚ। H1B ਵੀਜ਼ਾ ਹੋਲਡਰਸ ਲਈ ਵੀ ਸਰਕਾਰ ਨੇ ਪੋਜ਼ਿਟਿਵਿਟੀ ਦਿਖਾਈ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਅਟਰੈਕਟ ਕਰਨਾ ਚਾਹੁੰਦੇ ਹਾਂ ਕੈਨੇਡਾ ਦੇ ਵਿੱਚ ਆਉਣ। ਕਿ ਬੇਸਿਕਲੀ ਹੁਣ ਕੈਨੇਡਾ ਇੱਕ ਬੈਕਅਪ ਪਲਾਨ ਬਣ ਗਿਆ ਸੀ। ਹਾਂ ਵੀ ਜਦੋਂ ਵੇਟ ਕਰ ਰਹੇ ਜੇ ਸਾਨੂੰ ਪੂਰਾ ਕੱਢ ਹੀ ਦਿੱਤਾ ਫਿਰ ਅਸੀਂ ਕੈਨੇਡਾ ਚਲੇ ਜਾਵਾਂਗੇ ਤਾਂ ਫਿਰ ਇਹ ਕੰਡੀਸ਼ਨ ਵੀ ਲਾ ਸਕਦੇ ਨੇ ਵੀ ਸਾਨੂੰ ਕੰਮ ਫਿਰ ਇੱਥੇ ਹੀ ਕਰਨਾ ਪੈਣਾ। ਤੇ ਹੁਣ ਸਟੂਡੀਓ ਪਹੁੰਚ ਚੁੱਕੇ ਨੇਗੇ ਇਮੀਗ੍ਰੇਸ਼ਨ ਲਾਇਰ ਸ਼ੋਰੀ ਲਾਅ ਫਰਮ ਤੋਂ ਐਡਵੋਕੇਟ ਜਤਿਨ ਸ਼ੋਰੀ ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਵੀ ਬਜਟ 2025 ਦੇ ਵਿੱਚ ਜਿਸ ਤਰ੍ਹਾਂ ਦੀ ਅਨਾਊਂਸਮੈਂਟਸ ਕੀਤੀਆਂ ਗਈਆਂ ਸਰਕਾਰ ਵੱਲੋਂ ਇਮੀਗ੍ਰੇਸ਼ਨ ਦੇ ਰਿਲੇਟਡ ਉਹਦੇ ਉੱਤੇ ਉਹਨਾਂ ਦੇ ਕੀ ਵਿਚਾਰ ਨੇ, ਉਹ ਕਿਵੇਂ ਦੇਖਦੇ ਨੇ। ਜਤਿਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ। Good morning, Shub, and happy snow day. Happy snow day to you as well. Good morning to you as well. ਜਤਿਨ ਸਭ ਤੋਂ ਪਹਿਲਾਂ ਅਨਾਊਂਸਮੈਂਟਸ ਬਹੁਤ ਸਾਰੀਆਂ ਹੋਈਆਂ ਬਜਟ ਦੇ ਵਿੱਚ ਤੇ ਲੇਟੈਸਟ ਇਮੀਗ੍ਰੇਸ਼ਨ ਅਪਡੇਟਸ ਜੋ ਆਈਆਂ ਨੇ ਜਾਂ ਜਿਸ ਡਾਇਰੈਕਸ਼ਨ ਵੱਲ ਸਰਕਾਰ ਜਾ ਰਹੀ ਹੈ ਫੈਡਰਲ ਗਵਰਨਮੈਂਟ, ਉਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ? You know, of course, ਤੁਸੀਂ ਹੁਣ levels planning ਦੇ ਬਾਰੇ ਹੁਣ ਗੱਲ ਕਰ ਰਹੇ ਨੇ and side by side ਜੋ budget announcement Wednesday ਹੋਇਆ ਸੀ ਨਾਲ ਹੀ ਨਾਲ ਹੁਣ ਇਮੀਗ੍ਰੇਸ਼ਨ ਦਾ ਅਪਡੇਟਸ ਵੀ ਸਾਨੂੰ ਮਿਲਿਆ ਸੀ। I feel like, you know, ਹਰ ਮਹੀਨੇ ਅਸੀਂ ਜਦੋਂ ਇੰਟਰਵਿਊ ਇਮੀਗ੍ਰੇਸ਼ਨ ਉੱਤੇ ਕਰਦੇ ਨੇ ਅਸੀਂ ਵੇਟ ਕਰਦੇ ਸੀ for this day today. So this is a very big week. And ਜਿਵੇਂ ਹੁਣ you know reflection ਕਰਦਾ ਕਿ ਇਹਦਾ ਮਤਲਬ ਕੀ ਹੋ ਸਕਦਾ and what is the information that we're getting, I think ਸ਼ੁਰੂ ਵਿੱਚ definitely ਕੋਈ ਸ਼ੌਕ ਨਹੀਂ ਹੈਗਾ ਸਾਨੂੰ ਕਿ ਜੋ ਅੱਜ ਦਾ levels on planning ਹੈਗੇ ਕਿ ਉਹਦੇ ਵਿੱਚ ਕੀ ਨੰਬਰਸ ਹੈ, ਕਿੰਨੇ permanent residents, temporary foreign workers, students ਉਹਨਾਂ ਨੇ ਪਲਾਨ ਕੀਤਾ। But I think it confirms ਜੋ ਹੁਣ ਸਾਡੇ ਪ੍ਰਾਈਮ ਮਿਨਿਸਟਰ ਹੈਗੇ ਨੇ ਸ਼ੁਰੂ ਵਿੱਚ ਉਹਨਾਂ ਨੇ you know ਹਰ ਡਿਪਾਰਟਮੈਂਟ ਨੂੰ ਇੱਕ ਮੈਂਡੇਟ ਲੈਟਰ ਉਹ ਭੇਜਦੇ ਜਦੋਂ ਵੀ ਨਵਾਂ ਗਵਰਨਮੈਂਟ ਸ਼ੁਰੂ ਹੁੰਦੇ ਹਨ। ਉਹ ਮੈਂਡੇਟ ਲੈਟਰ ਦੇ ਵਿੱਚ ਇਮੀਗ੍ਰੇਸ਼ਨ ਦੇ ਸਾਹਮਣੇ ਉਹਨਾਂ ਨੇ ਇਹ ਕਿਹਾ ਸੀ ਕਿ ਤੁਹਾਡਾ ਹੁਣ ਮੇਨ ਫੋਕਸ ਇਕਨੋਮਿਕ ਇਮੀਗ੍ਰੇਸ਼ਨ ਦੇ ਉੱਤੇ ਹੋਣਾ ਚਾਹੀਦਾ and you know to find the best talent ਉਹਨਾਂ ਨੇ ਇਹ ਲਿਖਿਆ ਸੀ। So at the end of the day ਜਦੋਂ ਅਸੀਂ ਇਹ levels plan review ਕਰਦੇ ਨੇ it's very clear ਕਿ economic immigration ਹੁਣ again priority ਬਣੂਗਾ। And even last time, right, economic immigration ਹਮੇਸ਼ਾ priority ਹੁੰਦਾ ਸੀ, but at this point, you know, they're saying almost 60-70% ਹੁਣ immigration economic ਦੇ ਉੱਤੇ focus ਹੋਗਾ। That means family immigration ਉਹ ਥੋੜ੍ਹਾ ਜਿਹਾ ਘਟਾ ਰਹੇ ਨੇ, humanitarian immigration for sure ਬਹੁਤ ਜ਼ਿਆਦਾ ਉਹਨੇ ਘਟਾਇਆ, right? Of course, refugee system ਹੁਣ I think ਅੱਜ ਕੱਲ੍ਹ ਸਾਰੇ ਲੋਕ ਉਹਨਾਂ ਦਾ ਹਾਲਤ ਹੁਣ ਜਾਣਦੇ ਨੇ ਜੀ and I don't think that's going to change per se। ਉਹਨਾਂ ਨੇ ਥੋੜ੍ਹਾ ਜਿਹਾ ਉੱਥੇ ਵੀ ਉਹਨਾਂ ਦੇ ਨੰਬਰਸ ਵੀ ਘਟਾਇਆ ਸੀ but overall it is going to be very much a focus on I think ਉਹ ਬੰਦੇ ਜੋ ਇੱਥੇ ਹੁਣ ਕੰਮ ਕਰ ਰਹੇ ਨੇ ਜੋ qualifications ਹੁੰਦੇ ਨੇ ਉਹ ਮਿਲਦੇ ਨੇ focus ਇੱਥੇ ਪੂਰਾ shift ਹੋ ਗਿਆ, ਪੂਰਾ ਡੋਮੈਸਟਿਕ ਤੇ ਹੋ ਗਿਆ ਹੈਗਾ, ਰਾਈਟ? I agree, yes। ਤੇ ਇੱਕ ਉਹਨਾਂ ਨੇ ਹੋਰ ਬੜੀ ਅਹਿਮ ਗੱਲ ਕਹੀ ਕਿ 33,000 ਵਰਕ ਪਰਮਿਟ ਹੋਲਡਰਸ ਨੂੰ ਉਹ PR ਦੇਣਗੇ ਹੈ ਨਾ। ਇਹਨਾਂ ਵਿੱਚੋਂ ਕਿੰਨਾਂ ਨੂੰ ਮਿਲੂਗੀ ਜਾਂ ਸਾਰਿਆਂ ਨੂੰ ਦੇ ਦੇਣਗੇ? ਇਹ ਕਿਹੜੇ ਕੌਣ ਨੇ ਜੀ ਇਹ ਵਰਕ ਪਰਮਿਟ ਵਾਲੇ? This reminds me of I think 2-3 ਸਾਲ ਪਹਿਲੇ ਜਦੋਂ TR to PR ਪ੍ਰੋਗਰਾਮ ਹੋਇਆ ਸੀ ਜੀ and even ਕੱਲ ਇੱਕ consultation ਸਾਡੇ ਹਾਊਸ ਵਿੱਚ ਆਈ ਸੀ, ਉਹਨਾਂ ਨੇ ਵੀ ਇਹ ਗੱਲ ਪੁੱਛੀ ਸੀ ਕਿ 33,000 ਲੋਕ ਕੌਣ ਹੈਗੇ ਨੇ, ਉਹਨਾਂ ਦਾ ਕ੍ਰਾਈਟੇਰੀਆ ਕੀ ਹੈਗਾ, ਰਾਈਟ? ਇਹ ਬੇਸਿਕਲੀ ਹੁਣ ਨਵਾਂ TR to PR ਪ੍ਰੋਗਰਾਮ ਸ਼ੁਰੂ ਕਰ ਰਹੇ ਨੇ and of course ਕਮਿਊਨਿਟੀ ਦੇ ਵਿੱਚ ਜਦੋਂ ਇਹ ਗੱਲਾਂ ਨਿਕਲਦੇ ਨੇ ਕਾਫੀ ਮਿਸਇਨਫੋਰਮੇਸ਼ਨ ਵੀ ਕਾਫੀ ਮਿਸਇਨਫੋਰਮੇਸ਼ਨ ਦਾ ਜੋ ਬੰਦੇ ਫਾਇਦਾ ਉਠਾਉਂਦੇ ਨੇ ਇਹ ਵੀ ਗੱਲਾਂ ਹੁਣ ਹੁੰਦੇ ਨੇ ਸਪਰੈਡ ਕਰਦੇ ਨੇ ਬਿਲਕੁਲ। So to answer your question, I don't know and nobody does। The reality is ਉਹਨਾਂ ਦੇ ਨੋਟਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਹੁਣ ਇੱਕ ਪਲਾਨ ਬਣਾ ਰਹੇ ਕਿ 30,000 ਬੰਦੇ ਨੂੰ ਅਸੀਂ PR ਬਣਾਵਾਂਗੇ, ਛੇਤੀ ਬਣਾਵਾਂਗੇ। We don't know what that means। It is truly blank and ਜੇ ਮੈਂ ਸੋਚਦਾ ਉਹ ਬੰਦੇ ਕੌਣ ਹੋ ਸਕਦੇ ਨੇ I am guessing, purely guessing, I could be fully wrong ਕਿ ਇਹ 30,000 ਬੰਦੇ ਸ਼ਾਇਦ ਜੋ knock codes tier ਜੋ categories ਹੁੰਦੇ ਨੇ like 2, 1, 0 ਜਾਂ ਜੋ high skilled you know qualifications ਜੋ ਬੰਦੇ ਮਿਲਦੇ ਨੇ I think they're going to be the focus of this। ਮੈਨੂੰ ਲੱਗ ਰਿਹਾ other side is
ਅਸੀਂ ਇਹ ਵੀ ਸੋਚ ਸਕਦੇ ਨੇ ਕਿ ਸ਼ਾਇਦ ਜਿੱਥੇ ਟ੍ਰੇਡਸ ਦੇ ਵਿੱਚ ਕਾਫੀ ਬੰਦੇ ਹੁਣ ਜ਼ਰੂਰੀ ਹੈਗੇ ਨੇ ਜੀ ਸ਼ਾਇਦ ਉੱਥੇ ਫੋਕਸ ਵੀ ਹੋ ਸਕਦਾ ਸ਼ਾਇਦ ਉਹ ਆਪਣੇ ਸਟਾਰਟਅਪ ਵੀਜ਼ਾ ਪ੍ਰੋਗਰਾਮ ਇੱਕ ਹੈਗੇ ਆ ਰਾਈਟ ਉਹਦੇ ਵਿੱਚ ਬਹੁਤ ਕਾਫੀ ਹੁਣ ਇਸ਼ੂਜ਼ ਹੈਗੇ ਨੇ ਕਿ ਸ਼ਾਇਦ ਉਹ ਸੋਚ ਰਹੇ ਕਿ ਐਕਚੁਅਲੀ ਹੁਣ ਐਂਟਰਪ੍ਰੀਨਿਓਰਸ 'ਤੇ ਫੋਕਸ ਅਸੀਂ ਕਰਨਾ ਚਾਹੁੰਦੇ ਨੇ ਸੋ ਜੋ ਵੀ ਬੰਦੇ ਹੁਣ ਐਂਟਰਪ੍ਰੀਨਿਓਰਸ ਹੈਗੇ ਨੇ ਜੋ ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਵਿੱਚ ਹੈਗੇ ਨੇ ਉਹਨੂੰ ਅਸੀਂ ਥੋੜ੍ਹਾ ਜਿਹਾ ਛੇਤੀ PR ਦੇਣਾ ਚਾਹੁੰਦੇ ਨੇ ਕਿਉਂਕਿ ਉਹ ਐਪਲੀਕੇਸ਼ਨਸ ਦੇ ਵਿੱਚ ਬੰਦੇ ਲੱਖ ਡਾਲਰ ਇਨਵੈਸਟ ਕਰਦੇ ਨੇ ਐਂਡ ਅਲਟੀਮੇਟਲੀ ਹੁਣ ਅੱਜ ਦਾ ਜੋ ਪ੍ਰੋਸੈਸਿੰਗ ਟਾਈਮਸ ਫॉर ਐਗਜ਼ਾਮਪਲ ਹੈਗੇ ਨੇ 5-10 ਸਾਲ ਦਾ ਹੁਣ ਟਾਈਮਿੰਗ ਇਹ ਦਿਖਾ ਰਹੇ ਨੇ it could be a mix of everything right the reality is ਸਾਨੂੰ ਹੁਣ ਕਲੀਅਰ ਗੱਲ ਇਹ ਗੱਲ ਤਾਂ ਕਲੀਅਰ ਨਹੀਂ ਹੈਗੀ ਉਹਨਾਂ ਨੇ ਹਜੇ ਤੱਕ ਕੋਈ ਇੰਸਟਰਕਸ਼ਨਸ ਨਹੀਂ ਸਮਝਾਇਆ ਮੈਂ ਤੁਹਾਨੂੰ ਸਪੋਰਟ 'ਤੇ ਨਹੀਂ ਪਾਉਣਾ ਚਾਹੁੰਦਾ ਬਟ ਮੈਂ ਇਹ ਪੁੱਛਣਾ ਚਾਹੁੰਦਾ ਜੇ ਤੁਹਾਨੂੰ ਲੱਗਦਾ ਕੋਈ ਇਗਨੋਰ ਹੋ ਸਕਦਾ ਸਭ ਦੇ ਵਿੱਚ ਜਿਹੜੇ 33,000 ਵਰਕ ਪਰਮਿਟ ਵਾਲਿਆਂ ਦੇ ਵਿੱਚ ਕਿਹੜੇ ਕੈਟੇਗਰੀ ਹੋ ਸਕਦੀ ਹੈ ਜਿਹਨੂੰ ਇਗਨੋਰ ਹੋ ਸਕਦੇ ਜਿਹੜੇ ਜਿਨ੍ਹਾਂ ਨੂੰ ਸ਼ਾਇਦ ਨਾ ਮਿਲੇ ਕਿਉਂਕਿ ਬਹੁਤ ਸਾਰੇ ਹੁਣ ਵਰਕ ਪਰਮਿਟ ਹੋਲਡਰਸ ਤਾਂ ਮੈਨੂੰ ਲੱਗਦਾ ਸ਼ਾਇਦ ਜ਼ਿਆਦਾ ਹੀ ਹੋਣ ਬਟ ਹੁਣ ਸਰਕਾਰ ਜਿਸ ਕਹਿ ਰਹੇ ਪ੍ਰਾਇੋਰਟੀ ਫਿਕਸ ਕਰ ਸਕਦੇ ਰਾਈਟ ਵੀ 1 2 3 ਆਏ ਅਸੀਂ ਬੰਦਿਆਂ ਨੂੰ ਪੱਕਾ ਕਰਨਾ ਹੈਗਾ PR ਦੇਣੀ ਹੈਗੀ ਇਹਦੇ ਵਿੱਚ ਕਿਹੜੇ ਜਾਣੇ ਇਗਨੋਰ ਹੋ ਸਕਦੇ ਨੇ I don't know ਕਿ ਹੁਣ I can't obviously speak for the government and I can guess but ਜੇ ਮੈਂ ਸੋਚਦਾ look at the lay of the land right low skilled workers ਨੂੰ ਜੋ ਵੀ ਦਰਵਾਜ਼ੇ ਹੁੰਦੇ ਸੀ ਉਹ ਸਾਰੇ ਪੂਰਾ ਹੁਣ ਬੰਦ ਹੋ ਗਏ and so in my mind I think low skilled ਜੋ ਵੀ ਉਹ ਕੈਟੇਗਰੀ ਦੇ ਵਿੱਚ ਫਿੱਟ ਹੁੰਦੇ ਨੇ ਉਹਨਾਂ ਨੂੰ ਸ਼ਾਇਦ ਇਹ ਐਡਵਾਂਟੇਜ ਨਹੀਂ ਮਿਲਣਾ the government's been pretty clear ਕਿ ਉਹ basically high skilled workers ਦੇ ਪਿੱਛੇ ਜਾ ਰਹੇ ਨੇ and high skilled doesn't just mean like CEOs and you know senior managers or you know in tech industry or whatever it means ਕਿ skilled labor shortage ਜੋ ਹੈਗੇ ਆ right ਉੱਥੇ ਵੀ ਕਾਫੀ ਹੁਣ solutions immigration through ਉਹ ਬਣਾਉਣਾ ਚਾਹੁੰਦੇ ਨੇ so I'm not going to say ਕਿ low skilled workers ਹੁਣ ਥੋੜ੍ਹਾ ਜਿਹਾ ਫਸ ਗਏ but definitely ਪਿਛਲੇ ਸਾਲ ਜੇ ਅਸੀਂ ਉਹ ਰਿਵਿਊ ਕਰਕੇ ਅੱਜ ਹੁਣ ਇਹ ਥੋੜ੍ਹਾ ਜਿਹਾ speculation ਅਸੀਂ ਕਰਦੇ ਨੇ I think low skilled workers ਉਹ definitely ਨਹੀਂ ਸੋਚਣਾ ਚਾਹੀਦਾ ਕਿ ਉਹਨਾਂ ਨੂੰ ਕੋਈ ਫਾਇਦਾ ਇਸ ਪ੍ਰੋਗਰਾਮ ਤੋਂ ਮਿਲਣਾ ਇੱਕ ਫੋਰ ਇਮੀਗ੍ਰੇਸ਼ਨ ਮਿਨਿਸਟਰ ਨੇ ਜਿਹੜੇ ਉਹਨਾਂ ਨੇ ਮੈਂਸ਼ਨ ਕੀਤਾ ਕਿ ਜਿਹੜੇ ਫੋਰਨਰਸ ਕੈਨੇਡਾ ਦੇ ਵਿੱਚ ਰਹਿ ਰਹੇ ਨੇਗੇ ਉਹਨਾਂ ਨੂੰ ਅਸੀਂ ਪਰਮਾਨੈਂਟ ਰੈਜ਼ੀਡੈਂਸੀ ਦੇਵਾਂਗੇ ਇਨਫੈਕਟ ਉਹਨਾਂ ਨੂੰ ਪ੍ਰਾਇੋਰਟੀ 'ਤੇ ਰੱਖਾਂਗੇ ਜਿਵੇਂ ਕਿ ਜੋ ਕੋਈ ਬਾਹਰੋਂ ਇੰਡੀਆ ਤੋਂ ਪਾਕਿਸਤਾਨ ਤੋਂ ਕਿਤੋਂ ਅਪਲਾਈ ਕਰ ਰਿਹਾ ਉਹਨਾਂ ਦੀ ਪ੍ਰਾਇੋਰਟੀ ਜਿਹੜੀ ਹੈ ਬੜੀ ਘੱਟ ਗਈ ਹੈਗੀ ਆ ਤਾਂ what do you make of this? I think it's very much in line with what has been happening. ਜੇ ਅਸੀਂ express entry ਦਾ ਹੁਣ review ਕਰਦੇ ਨੇ ਜੋ ਪਿਛਲੇ ਸਾਲ ਵਿੱਚ invitation rounds ਆਏ ਨੇ most of them have been for people inside of Canada. Canadian experience class ਜਾਂ ਜੋ ਵੀ category based draws ਹੁੰਦੇ ਨੇ right again specific industry draws. So it is very clear ਕਿ ਇੱਕ ਪਾਸੇ ਹਮੇਸ਼ਾ ਇਮੀਗ੍ਰੇਸ਼ਨ ਵਿੱਚ ਲੋਕ ਅੰਦਰ ਆਉਣਾ ਚਾਹੁੰਦੇ ਨੇ ਐਂਡ ਦੂਜੇ ਪਾਸੇ ਲੋਕ ਇੱਥੇ ਹੁਣ ਬੈਠੇ ਨੇ ਜਦੋਂ policies again this is just my review my interpretation but ਜਦੋਂ ਅਸੀਂ ਹੁਣ policies review ਕਰਦੇ ਨੇ ਪਿਛਲੇ ਸਾਲ ਵਿੱਚ it's already been slowly transitioning towards people inside of Canada and ਸਰਕਾਰ ਇਹ ਵੀ ਜਾਣਦੇ ਨੇ ਕਿ ਕਾਫੀ ਲੋਕ ਇੱਥੇ ਬੈਠੇ ਨੇ ਜੋ ਸ਼ਾਇਦ ਪੁਰਾਣੀ policies through ਅੰਦਰ ਆਏ ਸੀ and now ਹੁਣ ਇਹਨਾਂ ਵੱਡੇ shift ਤੋਂ ਬਾਅਦ ਕੋਈ ਬੰਦੇ ਹੈਗੇ ਨੇ ਜੋ ਹੁਣ ਵਾਪਸ ਜਾਵਾਂਗੇ whether they like it or not and ਫਿਰ ਵੀ ਕਾਫੀ ਬੰਦੇ ਇੱਥੇ ਹੁਣ ਬੈਠੇ ਨੇ with this type of status so it's much easier I think even if we talk about the business of immigration ਕਿ logistically for the government ਜਿੱਥੇ processing ਪਿੱਛੇ ਜੋ processing ਹੁੰਦੀ ਆ right ਜੋ resources ਹੁੰਦੇ ਨੇ ਜਦੋਂ ਤੁਸੀਂ ਇੱਕ file temporary residence ਤੋਂ PR ਤੱਕ ਲੈਣਾ ਚਾਹੁੰਦੇ ਨੇ it's just easier to manage when people are here versus overseas offices. Verification of time lagda, right. And the way this is going, maybe kyunki kafi hun jo family cases hunde ne naturally most of those are overseas. The shayad ek hun faisla ban raha and I'm just thinking about this now actually it kind of makes sense ke family cases jo bhi resources family cases processing piche hun ho dende ne ke o overseas the focus hoga and jo economic immigration the resource hai ne o itte domestic the focus hoga. Does that make sense? Yeah. And it seems like I can see that based on the minister's announcement. ਜਿਹੜੀ ਕੈਟੇਗਰੀਜ਼ ਨੂੰ ਉਹ ਲੈਸ ਪ੍ਰਾਇੋਰਟਾਈਜ਼ ਕਰ ਰਹੇ ਨੇਗੇ ਉਹਨਾਂ ਦੇ ਜਿੰਨੇ ਵੀ ਰਿਸੋਰਸਿਸ ਨੇ ਜਿਵੇਂ ਉੱਥੇ 2 ਬੰਦੇ ਬਿਠਾਤੇ ਵੀ ਤੁਸੀਂ ਹੌਲੀ ਹੌਲੀ ਕਰੀ ਜਾਓ ਤੇ ਬਾਕੀ ਸਾਰੇ ਬੰਦੇ ਸਟਾਫ ਨੂੰ ਹੋਰ ਡਿਪਾਰਟਮੈਂਟਸ ਭੇਜ ਦੇਣਗੇ ਜਿੱਥੇ ਉਹਨਾਂ ਨੂੰ ਲੱਗਦਾ ਵੀ ਇੱਥੇ ਸਾਡਾ ਫੋਕਸ ਜ਼ਿਆਦਾ ਹੈ
Yeah, well, and it makes sense. The 2025, I think January, February, जो announcement भी आया ਸੀ कि immigration department ਹੁਣ 3,000 jobs ਨੂੰ ਘਟਾ ਰਹੇ ਨੇ, ਜੀ and they still plan to. ਜੀ And ਅਸੀਂ federal budget ਵੀ ਦੇਖਿਆ ਸੀ, ਉਹਦੇ ਵਿੱਚ ਵੀ 16,000 ਉਹਨਾਂ ਨੇ announce basically ਕੀਤਾ ਕਿ ਅਸੀਂ 16,000 public ਜੋ ਕੰਮ public jobs ਹੈਗੇ ਨੇ ਉਹ ਅਸੀਂ ਘਟਾ ਰਹੇ ਨੇ. So yeah, they have to make a decision. And ਹੁਣ ਉਹਨਾਂ ਦਾ ਫੈਸਲਾ ਇਹ ਹੈਗਾ ਕਿ ਅਸੀਂ ਇਨ ਕੈਨੇਡਾ ਤੇ ਫੋਕਸ ਕਰ ਰਹੇ ਨੇ. ਇੱਕ ਗੱਲਾਂ 'ਚ ਗੱਲ ਆ ਗਈ, ਮੈਂ ਵੈਸੇ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਜਾਂ ਪ੍ਰੋਸੈਸਿੰਗ ਫਾਈਲ ਆਉਣ ਵਾਲੇ ਟਾਈਮ 'ਚ AI ਵੀ ਕਰ ਸਕਦਾ? Well, that is what's happening. No, really, that's what's happening. Visas, temporary foreign worker, work permits, study permits. ਹਰ ਫੈਸਲਾ ਦੇ ਪਿੱਛੇ ਹੁਣ ਇੱਕ AI ਹੈਗੀ ਆ. I can tell you this with absolute confidence. ਇਹ ਗੱਲਾਂ ਹੁਣ ਕੋਰਟ ਦੇ ਸਾਹਮਣੇ ਕਿੰਨੇ ਵਾਰ ਹੁਣ ਆ ਰਹੇ ਨੇ ਫੈਡਰਲ ਕੋਰਟ ਦੇ ਵਿੱਚ. And you know, it's really messy ਕਿਉਂਕਿ ਫੈਡਰਲ ਕੋਰਟ ਦੇ ਵਿੱਚ as of today at least ਜੋ ਫੈਸਲੇ ਹੁਣ ਨਿਕਲ ਰਹੇ ਨੇ ਫੈਡਰਲ ਕੋਰਟ ਦੇ ਵਿੱਚ, they're basically supporting and solidifying the use of artificial intelligence. So yes, there's absolutely AI in the background. ਤਾਂ ਇਹ ਗੱਲ ਕਹਿਣੀ ਠੀਕ ਹੋਊਗੀ, ਹੌਲੀ ਹੌਲੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ AI ਟੇਕ ਓਵਰ ਕਰ ਲਊਗਾ? ਦੇਖੋ ਲੋਕਾਂ ਦੀ ਲੋੜ ਤਾਂ ਰਹਿਣੀ ਹੈ, ਹਿਊਮਨ ਮਾਈਂਡਸ ਤਾਂ ਰਹਿਣਗੇ, ਬਟ ਹੌਲੀ ਹੌਲੀ ਜ਼ਿਆਦਾਤਰ ਕੰਮ ਵਰਕਲੋਡ ਉਹਨਾਂ ਵੱਲ ਸ਼ਿਫਟ ਕਰ ਦੇਣਗੇ. Everything is moving to AI. So everything. And so yes, naturally, ਉਹਦਾ ਬਹੁਤ ਵੱਡਾ ਇੱਕ cost benefit analysis ਕਰਕੇ it is cheaper to have AI naturally. Right? So I do believe ਕਿ AI ਦਾ ਜੋ ਵੀ ਹੁਣ it should be used responsibly, obviously. ਸਾਡਾ ਹੁਣ ਜੇ ਮੈਂ ਹੁਣ ਲੀਗਲ ਕਮਿਊਨਿਟੀ ਦੇ ਬਾਰੇ ਮੈਂ ਸੋਚਦਾ, ਜੋ ਕੋਲੀਗਸ ਹੈਗੇ ਨੇ ਜੋ ਕੋਰਟ ਦੇ ਵਿੱਚ ਇਹ ਲੜਾਈ ਹੁਣ ਹਰ ਦਿਨ ਕਰ ਰਹੇ ਨੇ, ਸਾਡਾ ਇਸ਼ੂ ਆਈ ਗੈਸ ਇਹ ਹੈਗੀ ਹੈ ਕਿ ਸਾਨੂੰ ਪਤਾ ਨਹੀਂ ਕਿ ਉਹਨਾਂ ਦਾ AI ਸਿਸਟਮ ਦੇ ਵਿੱਚ ਜੋ ਐਲਗੋਰਿਦਮ ਹੁੰਦੇ ਆ, ਜੋ ਪਿੱਛੇ ਸੌਫਟਵੇਅਰਸ ਹੈਗੇ ਨੇ, ਕਿ ਉਹਦੇ ਵਿੱਚ ਕੀ ਇਨਫੋਰਮੇਸ਼ਨ ਉਹ ਲਗਾ ਰਹੇ ਨੇ. ਕਿਉਂਕਿ ਆਫ ਕੋਰਸ AI does have intelligence, it can think on its own, but ਕਿਤੇ ਨਾ ਕਿਤੇ ਇੱਕ ਬੰਦਾ ਦਾ ਲਾਈਕ ਇੱਕ ਡਿਵੈਲਪਰ ਦਾ ਇਨਫਲੂਐਂਸ ਵੀ ਹੁੰਦਾ ਜੀ. And so what is the messaging, what are the prompts ਅਸੀਂ ਕਹਿੰਦੇ ਨੇ, you know, ਅੱਜ ਕੱਲ ਹਰ ਬੰਦਾ ਹੁਣ ChatGPT ਦੇ ਆਪਣਾ ਹੁਣ ਕੰਮ ਕਰ ਰਹੇ ਨੇ, right? ਬਿਲਕੁਲ. You have to give it instructions. So what instructions is immigration giving this? And we don't know fully. ਉਹ ਸਾਨੂੰ ਦੱਸਣ ਨੂੰ ਤਿਆਰ ਨਹੀਂ ਹੈਗੇ ਨੇ, right? ਠੀਕ ਹੈ ਜਤਿਨ ਜੀ, ਹਾਲ ਹੀ ਵਿੱਚ ਇੱਕ ਇਹ ਗੱਲ ਵੀ ਸਾਹਮਣੇ ਆਈ ਹੈ ਵੀ ਪ੍ਰੋਟੈਕਟਿਡ ਪਰਸਨਸ ਨੂੰ ਲੈ ਕੇ ਸਰਕਾਰ ਦਾ ਪਲਾਨ ਹੈਗਾ, ਉਹ ਕੁਛ ਇੰਪਲੀਮੈਂਟ ਕਰਨਾ ਚਾਹੁੰਦੇ ਨੇਗੇ. ਪਹਿਲੀ ਗੱਲ ਤਾਂ ਇਹ ਪ੍ਰੋਟੈਕਟਿਡ ਪਰਸਨਸ ਕੌਣ ਨੇ ਤੇ ਸਰਕਾਰ ਕੀ ਕੁਛ ਕਰਨਾ ਚਾਹ ਰਹੀ ਹੈ? Yeah, it's a good question. So protected person ਦਾ ਮਤਲਬ ਇਹ ਹੈਗਾ ਕਿ ਤੁਹਾਡਾ ਇੱਕ at some point ਤੁਹਾਡਾ asylum claim ਹੋਇਆ ਸੀ and ਤੁਸੀਂ ਜਿੱਤ ਗਏ ਸੀ. And so protected person ਇੱਕ status ਹੁੰਦੀ ਹੈ ਕੈਨੇਡਾ ਵਿੱਚ, but it's after ਜਦੋਂ ਤੁਸੀਂ ਜਿੱਤਦੇ ਨੇ ਆਪਣਾ asylum claim. And protected person, you know, it's not the finish line, but basically ਉਹਦੇ ਨਾਲ ਤੁਸੀਂ ਇੱਥੇ ਰਹਿ ਸਕਦੇ ਨੇ, you can live your life, ਕੰਮ ਕਰ ਸਕਦੇ ਨੇ, ਜੋ ਬੱਚੇ ਹੈਗੇ ਨੇ they can go to school, right? And ਜੋ college, universities, I know for example University of Calgary ਦੇ ਵਿੱਚ for example, ਉਹਨਾਂ ਦੇ ਵਿੱਚ ਜਦੋਂ ਅਸੀਂ fees ਦੇ ਬਾਰੇ ਗੱਲ ਕਰਦੇ ਨੇ ਕਿ ਜੋ protected persons ਹੁੰਦੇ ਨੇ ਉਹ domestic fees ਦੇ ਖਰਚੇ ਉਹ ਚੁਕਾਉਂਦੇ ਨੇ versus international students, right? So protected persons still ਉਹਨਾਂ ਦਾ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੇ ਇੱਕ PR ਦੀ ਐਪਲੀਕੇਸ਼ਨ ਲਾਣਾ ਹੈ ਉਸ ਤੋਂ ਬਾਅਦ, and then eventually ਉਹ PR ਬਣਦੇ ਨੇ. ਓਕੇ ਠੀਕ ਹੈ. ਤੇ ਇੱਕ ਹੋਰ H1B ਵੀਜ਼ਾ ਹੋਲਡਰਸ ਲਈ ਵੀ ਸਰਕਾਰ ਨੇ ਕਹਿ ਲਓ ਪੋਜ਼ਿਟਿਵਿਟੀ ਦਿਖਾਈ. ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਅਟਰੈਕਟ ਕਰਨਾ ਚਾਹੁੰਦੇ ਹਾਂ, ਕੈਨੇਡਾ ਦੇ ਵਿੱਚ ਆਉਣ ਤੇ ਸਾਡੀ ਇਕਨੋਮੀ ਵਿੱਚ ਕੰਟਰੀਬਿਊਟ ਕਰਨ, ਸਾਡੀ ਟੈਕ ਇੰਡਸਟਰੀ ਨੂੰ ਇਹ ਥੋੜ੍ਹਾ ਜਿਹਾ ਹੋਰ ਤਕੜਾ ਕਰਨ, ਸਟਰੋਂਗ ਕਰਨ. ਕੀ ਤੁਸੀਂ ਇਹਦੇ ਬਾਰੇ ਹੋਰ ਕੁਝ ਦੱਸ ਸਕਦੇ ਹੋ? Well, look, maybe last year or 2 years ago, again, Trudeau government ਦੇ ਵਿੱਚ ਇੱਕ similar ਸੋਚ ਸੀ, and ਉਹਨਾਂ ਨੇ ਇੱਕ work permit program ਸ਼ੁਰੂ ਕੀਤਾ ਸੀ ਜਿੱਥੇ 10,000 ਜਗ੍ਹਾ ਉਹਨੇ ਖੁਲਵਾਇਆ ਸੀ specifically for H1B visa holders. ਸ਼ਾਇਦ ਸਰਕਾਰ ਦਾ ਸੋਚ ਇਹ ਹੈਗੀ ਕਿ ਅਸੀਂ ਇੱਕ ਵਾਰੀ ਹੋਰ ਇਹ ਸੇਮ ਪ੍ਰੋਗਰਾਮ ਅਸੀਂ ਖੁਲਵਾਉਣਾ ਚਾਹੁੰਦੇ ਨੇ. Maybe they have a different idea. I don't know. ਕਿਉਂਕਿ obviously ਜੋ ਵੀ ਹੁਣ US ਦੇ ਵਿੱਚ ਹੋ ਰਿਹਾ, ਜੋ US ਦੇ ਸਿਸਟਮ ਦੇ ਵਿੱਚ ਜੋ ਹਾਲਤ ਹੈਗੀ ਇਮੀਗ੍ਰੇਸ਼ਨ ਦੀ, ਕਾਫੀ ਲੋਕ ਹੁਣ ਡਰਦੇ ਨੇ. Not just ਅਸੀਂ ਸਟੇਟਸ ਦੇ ਬਾਰੇ ਨਹੀਂ ਜਾਣਦੇ ਨੇ, ਸ਼ਾਇਦ ਕੱਲ੍ਹ ਸਾਡਾ ਡੀਪੋਰਟੇਸ਼ਨ ਵੀ ਹੋ ਸਕਦਾ ਹੈ. So ਮੈਨੂੰ ਪਤਾ ਨਹੀਂ ਕਿ ਜੇ ਹੁਣ ਸੇਮ ਪ੍ਰੋਗਰਾਮ ਉਹ ਇੰਟਰੋਡਿਊਸ ਕਰਾਂਗੇ, ਕਿਉਂਕਿ ਡੈਫੀਨਿਟਲੀ
while the program sounds nice, I do know कि ਉਹ program ਸ਼ਾਇਦ ਇੰਨਾ ਜ਼ਿਆਦਾ ਸਕਸੈਸ ਨਹੀਂ ਸੀ ਕਿਉਂਕਿ ਗੱਲ ਇੱਦਾਂ ਬਣ ਗਿਆ ਸੀ ਕਿ ਜੋ H1B ਵੀਜ਼ਾ ਹੋਲਡਰਸ ਜੋ ਐਪਲੀਕੇਸ਼ਨ ਲਾ ਰਹੇ ਸੀ ਕਿ ਬੇਸਿਕਲੀ ਹੁਣ ਕੈਨੇਡਾ ਇੱਕ ਬੈਕਅਪ ਪਲਾਨ ਬਣ ਗਿਆ ਸੀ ਅਸੀਂ ਜਾਣਦੇ ਨਹੀਂ ਐਗਜ਼ੈਕਟਲੀ ਕਿ ਜੋ ਜਿਨ੍ਹਾਂ ਨੂੰ ਵਰਕ ਪਰਮਿਟਸ ਮਿਲੇ ਸੀ ਐਟ that time ਕਿੰਨੇ ਬੰਦੇ ਐਕਚੁਅਲੀ ਇੱਥੇ ਆਏ ਨੇ ਓਕੇ like you know like they got the work permit now it's in their back pocket ਹਾਂਜੀ ਅਸੀਂ ਸੋਚਾਂਗੇ ਕਿ ਉਹਦੇ ਨਾਲ ਹੁਣ ਕੀ ਕਰਨਾ ਜਾਂ ਉਹ ਇੱਥੇ ਲੈਂਡ ਕਰਕੇ ਵਰਕ ਪਰਮਿਟ ਹੱਥ ਵਿੱਚ ਹੈਗੇ ਉਹ ਵਾਪਸ US ਜਾਂਦੇ ਨੇ just in case something happens ਉਹ ਛੇਤੀ ਇੱਥੇ ਭੱਜ ਸਕਦੇ ਨੇ ਹਾਂ ਵੀ ਜਦੋਂ ਵੇਟ ਕਰ ਰਹੇ ਜੇ ਸਾਨੂੰ ਪੂਰਾ ਕੱਢ ਹੀ ਦਿੱਤਾ ਫਿਰ ਅਸੀਂ ਕੈਨੇਡਾ ਚਲੇ ਜਾਵਾਂਗੇ exactly right so that was the issue I think and ਇਹ ਗੱਲ ਬਹੁਤ ਕਲੀਅਰ ਬਣ ਗਿਆ ਸੀ at the end after ਜਦੋਂ ਪ੍ਰੋਗਰਾਮ ਖਤਮ ਹੋ ਗਿਆ ਸੀ ਤੇ ਇਹਨਾਂ ਨੂੰ ਕੋਈ ਇਨਸੈਂਟਿਵ ਵੀ ਦਿੰਦੀ ਹੈ ਫਿਰ ਸਰਕਾਰ The incentive is welcome to Canada. Oh, achha. that is the incentive, right? Of course, H1B mostly tech workers on the ne, mostly those fields that jo kam kar dene, and I don't think there needs to be an incentive per se. The job market here is different, right? Companies are different. ਕਾਫੀ ਲੋਕ ਸ਼ਾਇਦ ਇਹ ਸੋਚੇ ਸੀ ਕਿ at least ਮੈਨੂੰ ਹੁਣ ਇੱਕ ਸਟੇਟਸ ਮਿਲ ਗਿਆ ਕੈਨੇਡਾ ਵਿੱਚ ਮੈਂ ਕੈਨੇਡਾ ਵਿੱਚ ਬੈਠ ਸਕਦਾ and I'm still going to work for the US company ਜੀ and that is not the purpose ਕਿਉਂਕਿ ਜੋ ਇੱਥੇ ਹੁਣ ਕੰਮ ਕਰ ਰਹੇ ਨੇ ਜਿਹਨਾਂ ਦੇ ਕੋਲ sorry I should say work permits ਹੈਗੇ ਨੇ ਸੋਚ ਇਹ ਹੈ ਕਿ ਉਹ ਸਾਡੇ economy ਦੇ ਵਿੱਚ contributions ਦੇ ਰਹੇ ਨੇ taxes ਇੱਥੇ ਆ ਰਹੇ ਨੇ ਜੀ but if they're working they have status in Canada they can sit in Canada but work in US dollars in the USA then taxes are going there all the work is happening there it's not fulfilling its purpose. ਤਾਂ ਫਿਰ ਇਹ ਕੰਡੀਸ਼ਨ ਵੀ ਲਾ ਸਕਦੇ ਨੇ ਵੀ ਸਾਨੂੰ ਕੰਮ ਫਿਰ ਇੱਥੇ ਹੀ ਕਰਨਾ ਪੈਣਾ ਹੋ ਸਕਦਾ sure yeah I think it's possible why not right you have to prove like you have a job maybe you have to prove you have a job here get your employer lined up right so anything is possible there but it's a smart move don't get me wrong you know of course immigration ਜੋ ਵਕੀਲ ਹੈਗੇ ਨੇ ਇਹ ਗੱਲ ਸ਼ੁਰੂ ਵਿੱਚ ਹੋਇਆ ਸੀ ਜਦੋਂ ਟਰੰਪ ਨੇ ਇਹ $100,000 ਜੋ ਵੀ ਗੱਲ ਸ਼ੁਰੂ ਕੀਤਾ ਸੀ in the H1B program ਕਿ ਕਾਫੀ ਇਹ ਸੋਚ ਬਣਿਆ ਸੀ ਕਿ how do we now get these people to come here ਕਿਉਂਕਿ definitely there's a huge talent pool ਜਿਹਦਾ advantage ਅਸੀਂ ਲੈ ਸਕਦੇ ਨੇ ਜੀ ਜਤਿਨ ਤੁਸੀਂ ਟਾਈਮ ਕੱਢਿਆ ਤੇ ਸ਼ੋਅ ਤੇ ਆਏ ਹੋ ਥੈਂਕ ਯੂ ਸੋ ਮਚ It's my pleasure ਥੈਂਕ ਯੂ ਸੋ ਮਚ ਤੁਸੀਂ ਆਏ ਐਂਡ ਥੈਂਕ ਯੂ ਫॉर ਜੁਆਇਨਿੰਗ ਅਸ ਔਨ ਦ ਗੁੱਡ ਮਾਰਨਿੰਗ ਕੈਲਗਰੀ ਸ਼ੋ yes thank you